California Sikhs vote Sunday on whether to split India कि भी वो वोट करेंगे कि तोड़ना इंडिया को कि नहीं. Stirring passion and threats. कुछ कहेंगे जी विशुअल थिंकिंग है, वो नॉन बाइंडिंग है ना कि भाई, लेकिन विश तो है ना कि भी साडा मुल्क बने. बट टू मैनी ऑफ द एस्टिमेटेड 250,000 Sikhs in California, this exercise in democracy could not be more meaningful. इसलिए क्योंकि जो इशू है बैलेट के उत्ते वो है आज़ादी. उन्होंने कहा कि भी ये जो एफर्ट है इनू हिंदू नैशनलिस्ट गवर्नमेंट बड़ी बुरी तरह अपोज कर रही है. उन्होंने सिख इंडिपेंडेंस को दहशतगर्दी नाल जोड़िया और उन्होंने ईवन एक मूवमेंट के लीडर नूं जिहड़ा मार भी दिता है. उन्होंने कहा जी सिखां च इन्ना जुनून है इस मुद्दे ते कि कुछ का कहना कि जे सानू इहदे लई मरना भी पिया तो असीं तैयार हैं. उन्हें कहा जी असीं कर्ज है साडे सिर ते शहीदां दा और साडी एक एक वोट जिहड़ी है सानू उस कर्जे तो मुक्त करेगी. Canada Sikh referendum, which he described as tense in the wake of assassination of Niger, there was not much suspense about the voting. It seemed like the vast majority supported an independent Khalistan. For some, he said, the idea of democratic revolution seems like a remote possibility. कि वोटां नाल थोड़ी बन जांदा, कईयां नूं लगदा होएगा, पर सिखां दा इतिहास पढ़ लो, साडे अगेंस्ट जिन्नियां मर्जी मुश्किलां होण, ऑड्स होण, असीं अल्टीमेटली मोर्चा फतह करना ही हुंदा है, करना ही, और इस मोर्चे नूं भी असीं फतेह करांगे. ਵਿਊਅਰਸ ਵੈਲਕਮ ਬੈਕ ਆਨ ਪ੍ਰੋਗਰਾਮ. ਸੋ ਵਿਊਅਰਸ ਗੱਲਬਾਤ ਕਰਨ ਜਾ ਰਹੇ ਹਾਂ ਕਿ 28 ਜਨਵਰੀ ਐਤਵਾਰ ਨੂੰ ਕੈਲੀਫੋਰਨੀਆ ਦੇ ਸ਼ਹਿਰ ਸੈਨ ਫਰਾਂਸਿਸਕੋ ਵਿੱਚ ਖਾਲਸਾ ਰੈਫਰੈਂਡਮ ਦੀਆਂ ਵੋਟਾਂ ਜਿਹੜੀਆਂ ਨੇ ਉਹ ਪੈਣ ਜਾ ਰਹੀਆਂ ਨੇ ਔਰ ਅਮਰੀਕਾ ਦੀ ਪ੍ਰਸਿੱਧ ਅਖਬਾਰ ਸੈਕਰਾਮੈਂਟੋ ਬੀ ਨੇ ਇਸ ਦੇ ਉੱਪਰ ਬੜੀ ਪੋਜ਼ਿਟਿਵ ਜਿਹੜੀ ਹੈ ਸਟੋਰੀ ਕੀਤੀ ਹੈ. ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ. ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਦੇਖਣ ਸੁਣ ਜਾਂ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ ਜੀ. ਡਾਕਟਰ ਸਾਹਿਬ ਕੀ ਵਿਚਾਰਾਂ ਨੇ ਸਟੋਰੀ ਬਾਰੇ? ਦੇਖੋ, ਅਸੀਂ ਪ੍ਰੋਗਰਾਮ ਦੇ ਸ਼ੁਰੂ 'ਚ ਵੀ ਮੈਂਸ਼ਨ ਕੀਤਾ ਕਿ FBI ਵੱਲੋਂ ਪੰਜਾਬੀ ਜ਼ਬਾਨ ਦੇ ਵਿੱਚ ਇੱਕ ਜਿਹੜੀ ਹੈ ਅਨਾਊਂਸਮੈਂਟ ਖਾਸ ਤੌਰ 'ਤੇ ਸਿੱਖ ਹਲਕਿਆਂ ਲਈ ਅਮਰੀਕਾ ਦੇ ਵਿੱਚ ਜਾਰੀ ਕੀਤੀ ਗਈ ਹੈ, ਜਿਹੜੀ ਸਾਡੇ TV 84 ਦੇ ਬ੍ਰੇਕ ਟਾਈਮ 'ਤੇ ਵੀ ਚੱਲਿਆ ਕਿ ਭਾਈ ਕਿਸੇ ਨੂੰ ਵੀ ਜੇ ਇੱਥੇ ਥ੍ਰੈਟ ਹੈ, ਧਮਕੀ ਹੈ ਇੰਡੀਅਨ ਸਿਸਟਮ ਔਰ ਈਵਨ ਪਿੱਛੇ ਪੰਜਾਬ 'ਚ ਰਿਸ਼ਤੇਦਾਰਾਂ ਕਿਸੇ ਦੀ ਪ੍ਰੋਪਰਟੀ ਨਾਲ ਰਿਲੇਟਡ ਉਹਨਾਂ ਦੇ ਸਿਆਸੀ ਵਿਚਾਰਾਂ ਕਰਕੇ, ਸੋ ਉਹਨਾਂ ਨੇ ਆਪਣਾ ਨੰਬਰ ਦਿੱਤਾ ਹੈ. ਉਹਦੇ 'ਚ ਈਵਨ ਜਿਹੜੇ ਨੂੰ ਤੁਸੀਂ ਕਾਲ ਕਰੋ ਪੰਜਾਬੀ 'ਚ ਵੀ ਗੱਲ ਕਰ ਸਕਦੇ ਹੋ. ਸੋ ਅਸੀਂ ਸਮਝਦੇ ਹਾਂ ਵੀ ਇਹ ਆਪਣੇ ਆਪ ਦੇ ਵਿੱਚ ਜਿੱਥੇ ਲਗਭਗ 1 ਮਿਲੀਅਨ ਸਿੱਖਾਂ ਦੇ ਹੱਕਾਂ ਦੀ ਰੈਕਗਨੀਸ਼ਨ ਹੈ ਅਮਰੀਕਾ 'ਚ, ਔਰ ਜਿਵੇਂ FBI ਨੇ ਬੜੀ ਮੁਸਤੈਦੀ ਦੇ ਨਾਲ ਔਰ ਜਸਟਿਸ ਡਿਪਾਰਟਮੈਂਟ ਨੇ ਫਿਰ ਪ੍ਰੋਪਰਲੀ ਜਿਹੜੀ ਇੰਡਾਇਟਮੈਂਟ ਨਿਖਿਲ ਗੁਪਤਾ ਦੇ ਖਿਲਾਫ ਫਾਈਲ ਕੀਤੀ ਔਰ ਉਹਨਾਂ ਦੇ ਕੋਲ ਹੋ ਸਕਦਾ ਹੋਰ ਵੀ ਜਿਹੜੀ ਹੈ ਡੀਟੇਲਡ ਜਾਣਕਾਰੀ ਹੋਏਗੀ. ਇਕੱਲਾ ਸ਼ਾਇਦ ਇੱਕ ਕੇਸ ਤੱਕ ਇਹ ਗੱਲ ਮਹਿਦੂਦ ਨਾ ਹੋਏ ਕਿ ਭਾਈ ਇੱਥੇ ਕਿਵੇਂ ਇਹਨਾਂ ਦਾ ਗੈਂਗਸਟਰ ਕਲਚਰ, ਲਾਰੈਂਸ ਬਿਸ਼ਨੋਈ ਦਾ ਇੰਡੀਅਨ ਸਟੇਟ, ਉਹਨਾਂ ਦੇ ਰਾਅ ਦੇ ਜਿਹੜੇ ਸਟੇਸ਼ਨ ਹੈਡ ਜਿਨ੍ਹਾਂ ਨੂੰ ਇੱਥੋਂ ਦੁਬਾਰਾ ਉਹਦੇ ਕ੍ਰੈਡੈਂਸ਼ੀਅਲਸ ਨਹੀਂ ਲਏ ਗਏ, ਅਮਰੀਕਾ 'ਚ ਕੈਨੇਡਾ 'ਚੋਂ ਤਾਂ ਬਾਹਰ ਕੱਢਿਆ ਗਿਆ, UK 'ਚ ਵੀ ਜਿਹੜਾ ਉਹਨਾਂ ਦਾ ਨੰਬਰ 2 ਬੰਦਿਆਂ ਨੂੰ ਚੱਲਦਾ ਕੀਤਾ ਗਿਆ. ਸੋ ਇਹ ਪਹਿਲੀ ਵਾਰ ਹੋਇਆ ਜਦੋਂ ਦੀ ਰਾਹ ਹੋਣ ਚਾਹੀ ਹੈ ਕਿ ਇਸ ਲੈਵਲ ਦੇ ਫੈਸਲੇ ਲਏ ਗਏ ਨੇ. ਹੁਣ ਇਹ ਸਾਰਾ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਜਾਂ ਜਿਸ ਹੱਦ ਤੱਕ ਆ ਕੇ ਬਾਹਰਲੇ ਮੁਲਕਾਂ 'ਚ ਡਾਇਸਪੋਰਾ ਸਿੱਖਾਂ ਦੀ ਆਵਾਜ਼ ਨੂੰ ਬੰਦ ਕਰਾਉਣ ਦੀ ਲਾਈਨ ਹੈ, ਉਸ ਦੇ ਪਿੱਛੇ ਇੱਕ ਬਹੁਤ ਵੱਡਾ ਜਿਹੜਾ ਰੀਜ਼ਨ ਉਹ ਖਾਲਿਸਤਾਨ ਰੈਫਰੈਂਡਮ ਦੀ ਹਮਾਇਤ ਦੇ ਵਿੱਚ ਡਾਇਸਪੋਰਾ ਸਿੱਖਾਂ ਦਾ ਬਾਹਰ ਨਿਕਲਣਾ. ਔਰ ਜ਼ਾਹਰ ਹੈ ਕਿ UK ਤੋਂ ਸ਼ੁਰੂ ਹੋਈ ਇਹ ਪ੍ਰੋਸੈਸ ਕੈਨੇਡਾ, ਟੋਰਾਂਟੋ, ਸਰੀ, ਆਸਟ੍ਰੇਲੀਆ 'ਚ ਮੈਲਬਰਨ, ਬ੍ਰਿਸਬੇਨ, ਸਿਡਨੀ ਔਰ ਯੂਰਪ ਦੇ ਵਿੱਚ ਫਰਾਂਸ, ਇਟਲੀ, ਇਹ ਸਾਰੇ 'ਚ ਹੋ ਗੁਜ਼ਰੀ ਹੈ. ਅਮਰੀਕਾ ਦੇ ਵਿੱਚ ਜਿਵੇਂ ਰਿਪੀਟਡਲੀ ਸਾਡੇ ਇਸ ਫਾਰਮੈਟ ਤੋਂ ਵੀ ਦੱਸਿਆ ਜਾਂਦਾ ਹੈ ਕਿ 28 ਜਨਵਰੀ ਨੂੰ ਸਿਵਿਕ ਸੈਂਟਰ ਜਿਹੜਾ ਹੈ ਉੱਥੇ ਵੋਟਾਂ ਪੈਣੀਆਂ ਨੇ ਸੈਨ ਫਰਾਂਸਿਸਕੋ. ਵੱਡੀ ਗਿਣਤੀ 'ਚ ਸਿੱਖ ਸੰਗਤਾਂ ਜਿਹੜੀਆਂ ਨੇ ਉਹ ਉਸ ਦੇ ਵਿੱਚ ਪਾਰਟੀਸਪੇਟ ਕਰ ਰਹੀਆਂ ਨੇ. LA ਤੋਂ ਲੈ ਕੇ ਔਰ ਬੇ ਏਰੀਏ ਤੱਕ ਗੁਰਦੁਆਰਿਆਂ 'ਚੋਂ ਬੱਸਾਂ ਦਾ ਪ੍ਰਬੰਧ ਹੈ ਔਰ ਬਹੁਤ ਸਾਰੇ ਜਿਹੜੇ ਵੀਰ ਭੈਣਾਂ ਨੇ ਆਪਣੇ ਤੌਰ ਦੇ ਉੱਤੇ ਵੀ ਇੰਡੀਪੈਂਡੈਂਟਲੀ ਜਾ ਰਹੇ ਨੇ. ਔਰ ਇਸ ਸਾਰੇ ਦੇ ਚੱਲਦੇ ਆ ਕਿਉਂਕਿ ਇਸ ਵੇਲੇ ਸਾਰਾ ਕੈਲੀਫੋਰਨੀਆ ਖਾਲਿਸਤਾਨ ਦੇ ਰੰਗ 'ਚ ਰੰਗਿਆ ਹੋਇਆ ਹੈ. ਬੜੇ ਬੜੇ ਬਿਲ ਬੋਰਡ ਲੱਗੇ ਹੋਏ ਨੇ ਹਾਈਵੇਜ਼ ਦੇ ਉੱਤੇ,
बड़े बड़े निशान साहब और कार रैलियां और दूसरा ये तो चल ही रहा। और जिवें ਅਸੀਂ ਇਹ ਗੱਲ ਪਹਿਲਾਂ ਵੀ ਹੈ ਕਿ 26 ਜਨਵਰੀ ਕੱਲ੍ਹ ਦਾ ਦਿਨ ਹੈ। ਕੱਲ੍ਹ ਵੀ ਸੈਨ ਫਰਾਂਸਿਸਕੋ 'ਚ ਇੱਕ ਵੱਡੀ ਰੈਲੀ ਹੋਣ ਜਾ ਰਹੀ ਹੈ ਇੰਡੀਅਨ ਕੌਂਸੂਲੇਟ ਦੇ ਬਾਹਰ, ਇੱਥੇ ਵੀ ਵਾਸ਼ਿੰਗਟਨ DC, ਜਿਹਦੇ ਲਈ ਨਿਊਯਾਰਕ, ਨਿਊ ਜਰਸੀ ਤੋਂ ਅੱਡ ਬੱਸਾਂ ਦਾ ਵੀ ਪ੍ਰਬੰਧ ਹੈ। ਔਰ ਅਸੀਂ ਅਪੀਲ ਵੀ ਕਰਾਂਗੇ ਜਿਹੜੇ ਕਿ ਭਾਈ ਪਾਰਟਿਸਿਪੇਟ ਇਹਦੇ 'ਚ ਕੀਤਾ ਜਾਏ। ਲੇਕਿਨ ਮੈਂ ਇਹ ਵੀ ਦੇਖਣਾ ਚਾਹੁੰਦਾ ਸੀ ਕਿ ਵੀ ਇਹ ਸਾਰਾ ਜਦੋਂ ਚੱਲ ਰਿਹਾ ਹੈ ਤਾਂ ਅਮਰੀਕਨ ਮੀਡੀਆ ਦਾ ਕੀ ਰੁਖ ਹੈ, ਕਿਉਂਕਿ ਇਸ ਦੇ ਉੱਤੇ ਜਦੋਂ ਦਾ ਅਮਰੀਕਾ 'ਚ ਰੈਫਰੈਂਡਮ ਅਨਾਊਂਸ ਹੋਇਆ ਅਜੇ ਤੱਕ ਕੋਈ ਮੁੱਖ ਧਾਰਾ ਨਿਊਯਾਰਕ ਟਾਈਮ ਜਾਂ ਵਾਸ਼ਿੰਗਟਨ ਪੋਸਟ ਜਾਂ ਦੂਸਰਿਆਂ ਦੀ ਕੋਈ ਸਟੋਰੀ ਨਹੀਂ ਸੀ, ਕਿਉਂਕਿ ਇਹਦੇ 'ਚ ਵੀ ਕੋਈ ਸ਼ੱਕ ਨਹੀਂ ਹੈ ਕਿ ਬਹੁਤ ਸਾਰਾ ਧਿਆਨ ਵੈਸਟ ਬੈਂਕ ਔਰ ਗਜ਼ਾ ਦੇ ਵਿੱਚ ਜਿਹੜਾ ਜੋ ਚੱਲ ਰਿਹਾ ਹੈ ਜਾਂ ਯੂਕਰੇਨ ਇਹਨੇ ਮੱਲਿਆ ਹੋਇਆ। ਪਰ ਅੱਜ ਮੇਰੀ ਨਜ਼ਰਾਂ 'ਚੋਂ ਗੁਜ਼ਰੀ ਸੈਕਰਾਮੈਂਟੋ ਵੀ ਸੈਕਰਾਮੈਂਟੋ ਕੈਪੀਟਲ ਹੈ ਕੈਲੀਫੋਰਨੀਆ ਦੀ, ਔਰ ਦਾ ਸੈਕਰਾਮੈਂਟੋ ਵੀ ਪ੍ਰੋਮੀਨੈਂਟ ਨਿਊਜ਼ਪੇਪਰ ਹੈ। ਉਹਨਾਂ ਦੇ ਮਿਸਟਰ ਜੋ ਰੂਬਨ ਨੇ ਬੜੀ ਡੀਟੇਲ ਸਟੋਰੀ 12-13 ਸਫ਼ਿਆਂ ਦੀ ਹੈ ਕੀਤੀ ਹੈ, ਲੇਕਿਨ ਕਾਫੀ ਪੋਜ਼ਿਟਿਵ ਰੰਗ ਦੇ ਵਿੱਚ। ਔਰ ਉਹਦੇ 'ਚ ਉਹਨੇ ਜਿੱਥੇ ਕੁਝ ਸਿੱਖ ਐਕਟਿਵਿਸਟ ਦੇ ਨਾਲ ਵੀ ਗੱਲਬਾਤ ਕੀਤੀ, ਉੱਥੇ ਉਹਨਾਂ ਨੇ ਪੋਲੀਟੀਕਲ ਪ੍ਰੋਫੈਸਰ ਐਕਸਪਰਟ ਨੂੰ ਵੀ ਲਿਆ, ਔਰ ਖ਼ਾਸ ਤੌਰ 'ਤੇ ਜਿਹੜਾ ਰੈਫਰੈਂਡਮ ਕਮਿਸ਼ਨਰ ਹੈ ਜਿਨ੍ਹਾਂ ਦਾ ਕੰਮ ਹੀ ਵੋਟਾਂ ਪਵਾਉਣਾ, ਉਹਨੇ ਕਿਹਾ ਜੀ ਮੇਰਾ ਕੋਈ ਲਾਗਾ ਦੇਗਾ ਨਹੀਂ, ਬਣੇ ਖਾਲਿਸਤਾਨ ਨਾ ਬਣੇ, ਮੈਂ ਤਾਂ ਇੱਕ ਫੇਅਰ ਪ੍ਰੋਸੈਸ ਦੇ ਵਿੱਚ ਜ਼ਾਹਰ ਹੈ ਕਿ ਇਹ, ਔਰ ਉਹ ਰਿਪਬਲਿਕਨ ਰਿਹਾ ਪ੍ਰੋਮੀਨੈਂਟ। ਔਰ ਇਹਦਾ ਈਵਨ ਹੈਡਲਾਈਨ ਹੀ ਜਿਹੜਾ ਇਸ ਸਟੋਰੀ ਦਾ ਹੈ ਉਹ ਆਪਣੇ ਆਪ 'ਚ ਕਾਫੀ ਅਹਿਮ ਹੈ। ਉਹਨੇ ਕਿਹਾ ਕੈਲੀਫੋਰਨੀਆ ਸਿਕਸ ਵੋਟ ਸੰਡੇ ਔਨ ਵੈਦਰ ਟੂ ਸਪਲਿਟ ਇੰਡੀਆ, ਕਿ ਵੀ ਉਹ ਵੋਟ ਕਰਨਗੇ ਵੀ ਤੋੜਨਾ ਇੰਡੀਆ ਨੂੰ ਕਿ ਨਹੀਂ। ਸਟਰਿੰਗ ਪੈਸ਼ਨ ਐਂਡ ਥ੍ਰੈਟਸ, ਕਿ ਇੱਕ ਪਾਸੇ ਜ਼ੁੰਬਸ਼ ਹੈ, ਜਨੂਨ ਹੈ, ਪੈਸ਼ਨ ਹੈ ਕਿ ਬਈ ਸਿੱਖ ਜਿਸ ਚਾਅ ਨਾਲ ਆ ਰਹੇ ਨੇ, ਔਰ ਦੂਸਰੇ ਪਾਸੇ ਕਿਵੇਂ ਇਹਨਾਂ ਦੇ ਸਿਸਟਮ ਨੇ ਥ੍ਰੈਟਸ ਦੇ ਥੱਲੇ ਵੀ ਰੱਖਿਆ ਹੋਇਆ ਹੈ ਇੰਡੀਅਨ ਸਿਸਟਮ ਨੇ, ਔਰ ਉਸ ਦੇ ਵਿੱਚ ਵੀ ਕਿ ਭਾਈ ਇਹ ਕਿੱਥੋਂ ਤੱਕ ਜਾ ਰਹੇ ਨੇ। ਔਰ ਉਹਦੇ 'ਚ ਉਹਨਾਂ ਨੇ ਪਿਕਚਰਸ ਵੀ ਇਸਤੇਮਾਲ ਕੀਤੀਆਂ, ਜਿਵੇਂ ਯੂਬਾ ਸਿਟੀ ਦੇ ਨਗਰ ਕੀਰਤਨ ਦੀ ਪਿਕਚਰ ਹੈ ਕਿ ਕਿਵੇਂ ਜਿਹੜਾ ਖਾਲਿਸਤਾਨ ਦੇ ਬੰਦੀ ਸਿੰਘ ਰਿਹਾ ਕਰੋ ਔਰ ਖਾਲਿਸਤਾਨ ਜ਼ਿੰਦਾਬਾਦ ਪੋਸਟਰ ਚੁੱਕੇ ਹੋਏ ਨੇ। ਔਰ ਉਹਦੇ 'ਚ ਉਹਨੇ ਸ਼ੁਰੂਆਤ ਹੀ ਇੱਥੋਂ ਕੀਤੀ ਹੈ ਕਿ ਇਨ ਏ ਪ੍ਰੈਕਟੀਕਲ ਸੈਂਸ ਦਾ ਨਾਨ ਬਾਈਂਡਿੰਗ referendum vote that will take place Sunday in San Francisco might best be described as wishful thinking। ਕੁਛ ਕਹਿਣਗੇ ਜੀ ਵਿਸ਼ਫੁਲ ਥਿੰਕਿੰਗ ਹੈ, ਉਹ ਨਾਨ ਬਾਈਂਡਿੰਗ ਹੈ ਨਾ, ਕਿ ਵੀ ਲੇਕਿਨ ਵਿਸ਼ ਤਾਂ ਹੈ ਨਾ ਕਿ ਵੀ ਸਾਡਾ ਮੁਲਕ ਬਣੇ। ਬਟ ਟੂ ਮੈਨੀ ਆਫ ਦ ਐਸਟੀਮੇਟਡ 250,000 Sikhs in California, this exercise in democracy could not be more meaningful। ਬਹੁਤਿਆਂ ਨੂੰ ਲੱਗਿਆ ਜੀ ਵਿਸ਼ਫੁਲ ਥਿੰਕਿੰਗ ਹੈ, ਉਹਦੇ ਨਾਲ ਕਿਹੜਾ ਖਾਲਿਸਤਾਨ ਬਣ ਜਾਣਾ, ਪਰ ਜਿਹੜੇ ਕੈਲੀਫੋਰਨੀਆ ਦੇ 2.5 ਲੱਖ ਸਿੱਖ ਨੇ ਉਹਨਾਂ ਦੇ ਲਈ ਇਹ ਸਿਰਫ ਮਹਿਜ਼ ਵਿਸ਼ਫੁਲ ਥਿੰਕਿੰਗ ਨਹੀਂ ਹੈ, ਇਟ ਮੀਨਸ ਕਿ ਉਹ ਇਹਨੂੰ ਵਾਈ ਆਪ ਹੀ ਉਹਨੇ ਪੁੱਛਿਆ ਕਿਉਂ, ਬਿਕੋਜ਼ ਐਟ ਇਟਸ ਕੋਰਸ ਦਾ ਇਸ਼ੂ ਔਨ ਬੈਲਟ ਇਜ਼ ਫਰੀਡਮ। ਇਸ ਲਈ ਕਿਉਂਕਿ ਜਿਹੜਾ ਇਸ਼ੂ ਹੈ ਬੈਲਟ ਦੇ ਉੱਤੇ ਉਹ ਹੈ ਆਜ਼ਾਦੀ। ਸਪੈਸੀਫਿਕਲੀ Sikh voters are being asked whether part of the predominantly Sikh state of Punjab should break away from India and form an independent nation called Khalistan। ਕਿ ਵੀ ਇੱਕੋ ਹੀ ਸਵਾਲ ਪੁੱਛਿਆ ਗਿਆ ਕਿ ਕੀ ਸਿੱਖਾਂ ਦਾ ਪੰਜਾਬ ਜਿਹੜਾ ਹੈ ਉਹ ਇੰਡੀਆ ਨਾਲੋਂ ਟੁੱਟ ਕੇ ਅੱਡ ਮੁਲਕ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ। ਦਿਸ ਇਜ਼ ਵਨ ਸਿੰਪਲ ਕੁਐਸਚਨ। ਔਰ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਐਫਰਟ ਹੈ ਇਹਨੂੰ ਹਿੰਦੂ ਨੈਸ਼ਨਲਿਸਟ ਗੌਰਮੈਂਟ ਬੜੀ ਬੁਰੀ ਤਰ੍ਹਾਂ ਅਪੋਜ਼ ਕਰ ਰਹੀ ਹੈ। ਉਹਨਾਂ ਨੇ ਸਿੱਖ ਇੰਡੀਪੈਂਡੈਂਸ ਨੂੰ ਦਹਿਸ਼ਤਗਰਦੀ ਨਾਲ ਜੋੜਿਆ, ਔਰ ਉਹਨਾਂ ਨੇ ਈਵਨ ਇੱਕ ਮੂਵਮੈਂਟ ਦੇ ਲੀਡਰ ਨੂੰ ਜਿਹੜਾ ਇਹ ਜਿਹੜਾ ਉਹਨੂੰ ਮਾਰ ਵੀ ਦਿੱਤਾ ਹੈ, ਜਿਵੇਂ ਹਰਦੀਪ ਸਿੰਘ ਨਿੱਜਰ ਦਾ ਹਵਾਲਾ ਦਿੱਤਾ ਹੈ। Still among Sikhs in Central Valley, the moment is stirring defiance and passion. Some are so passionate, they say they are willing to die for the cause। ਉਹਨਾਂ ਨੇ ਕਿਹਾ ਜੀ ਸਿੱਖਾਂ 'ਚ ਇੰਨਾ ਕੁ ਜਨੂਨ ਹੈ ਇਸ ਮੁੱਦੇ 'ਤੇ ਵੀ ਕਿ ਕੁਛ ਦਾ ਕਹਿਣਾ ਕਿ ਜੇ ਸਾਨੂੰ ਇਹਦੇ ਲਈ ਮਰਨਾ ਵੀ ਪਿਆ ਤਾਂ ਅਸੀਂ ਤਿਆਰ ਹੈ। With each cast vote, a Sikh martyr will be liberated and finally be at peace, exonerated from their spiritual obligation not to rest until the eternal home for Sikhs is built, said Gursharanjit Singh, a West Sacramento resident and school administrator who plans to caravan with around 45 family and friends from Sacramento to San Francisco। ਉਹਨੂੰ ਕੋਟ ਕੀਤਾ,
ਉਹਨੇ ਕਿਹਾ ਜੀ ਅਸੀਂ ਕਰਜ਼ ਹੈ ਸਾਡੇ ਸਿਰ ਤੇ ਸ਼ਹੀਦਾਂ ਦਾ ਔਰ ਸਾਡੀ ਇੱਕ ਇੱਕ ਵੋਟ ਜਿਹੜੀ ਹੈ ਸਾਨੂੰ ਉਸ ਕਰਜ਼ੇ ਤੋਂ ਮੁਕਤ ਕਰੇਗੀ। ਉਹਨੇ ਕਿਹਾ ਮੈਂ 45 ਦੇ ਕਰੀਬ ਆਪਣੇ ਫੈਮਿਲੀ ਮੈਂਬਰਸ ਔਰ ਦੋਸਤਾਂ ਦੇ ਨਾਲ ਜਾ ਰਹੇ ਔਰ ਉਹਨੇ ਗੁਰਦੀਪ ਸਿੰਘ 53 year old Fresno truck driver who is active with the organization Sikhs Justice said he expects around 5,000 Sikhs from Fresno area alone to make the 7-hour round trip। उन्होंने कहा जी फ्रेजनो इलाके चों ही क्योंकि 3-3.5 घंटे एक पासे दे लगते हैं कि राउंड ट्रिप 7 घंटे की ਜਿਹੜੀ ਹੈ 5000 ਸਿੱਖ ਇਕੱਲੇ ਇਸ ਬੈਲਟ 'ਚੋਂ ਹੀ ਜਾਣਗੇ। ਵੀ ਵਾਂਟ ਫਰੀडम ਸਿੰਘ ਐਕਸਪਲੇਨਡ ਵੀ ਵਾਂਟ ਆਵਰ ਕਿੰਗਡਮ ਬੈਕ ਅਸੀਂ ਆਪਣਾ ਰਾਜ ਚਾਹੁੰਦੇ ਹਾਂ। ਔਰ ਫਿਰ ਉਹਨੇ ਬੈਕਗਰਾਉਂਡ ਦਿੱਤੀ ਹੈ ਕਿ ਆਲ ਆਫ ਏ ਸਡਨ ਵੋਟਾਂ ਨਹੀਂ ਹੋ ਰਹੀਆਂ 2021 ਤੋਂ ਸ਼ੁਰੂ ਹੋਈਆਂ ਇੰਗਲੈਂਡ ਆਸਟ੍ਰੇਲੀਆ ਕੈਨੇਡਾ 'ਚ ਹੋ ਚੁੱਕੀਆਂ ਨੇ ਔਰ ਇਸ ਨੂੰ ਵੋਟਾਂ ਫ੍ਰੀ ਹੋਣ ਔਰ ਪੂਰੀਆਂ ਜਿਹੜੀਆਂ ਟੈਬੂਲੇਟਡ ਐਕੂਰੇਟਲੀ ਹੋਣ ਇਸ ਦੇ ਲਈ ਪੰਜਾਬ ਰੈਫਰੈਂਡਮ ਕਮਿਸ਼ਨ ਜਿਹੜਾ ਇੱਕ ਪੈਨਲ ਹੈ ਜਿਹੜਾ ਵੋਟਾਂ ਪਵਾਉਂਦਾ ਹੈ ਉਸ ਦੇ ਹੈੱਡ ਨੇ ਮਿਸਟਰ ਡੇਨ ਵਾਟਰਸ ਗੋਰਾ ਇਹ ਫਾਰਮਰ ਆਫੀਸ਼ੀਅਲ ਇਨ ਪ੍ਰੈਜ਼ੀਡੈਂਟ ਜਾਰਜ ਡਬਲਿਊ ਬੁਸ਼ ਐਡਮਿਨਿਸਟ੍ਰੇਸ਼ਨ ਐਂਡ ਏ ਵੈਟਰਨ ਰਿਪਬਲਿਕਨ ਸਟ੍ਰੈਟੇਜਿਸਟ ਔਰ ਉਹਨੇ ਅੱਗੋਂ ਵਾਟਰਸ ਨੇ ਸੈਕਰਾਮੈਂਟੋ ਬੀ ਨੂੰ ਕਿਹਾ ਕਿ ਵੀ ਜਸਟ ਟੂ ਬੀ ਵੈਰੀ ਕਲੀਅਰ ਆਈ ਡੋਂਟ ਟੇਕ ਐਨੀ ਸਪੈਸੀਫਿਕ ਪੋਜੀਸ਼ਨ ਔਨ ਦਾ ਸਿੱਖ ਕਿ ਮੇਰੀ ਕੋਈ ਪੋਜੀਸ਼ਨ ਨਹੀਂ ਮੈਂ ਤਾਂ ਇੱਕ ਨਿਊਟਰਲ ਹਾਂ। ਐਟ ਦਾ ਐਂਡ ਆਫ ਦਾ ਡੇ ਮੈਨੂੰ ਇਹਦਾ ਕੋਈ ਫਰਕ ਨਹੀਂ ਪੈਂਦਾ। Our goal as the commission is just to ensure that they are using the referendum process as best as they can ਕਿ ਇਹ ਜਿਹੜਾ ਹੈ ਬਿਲਕੁਲ ਠੀਕ ਢੰਗ ਦੇ ਨਾਲ ਹੋਏ ਸਾਡਾ ਇੰਨਾ ਹੀ ਹੈ। ਉਹਨਾਂ ਨੇ ਕਿਹਾ ਜੀ ਭਾਵੇਂ ਭਾਰਤ ਲੰਬੇ ਵਕਤ ਤੋਂ ਮੋਦੀ ਆਪਣੇ ਆਪ ਨੂੰ ਲਾਰਜੈਸਟ ਡੈਮੋਕ੍ਰੇਸੀ ਕਹਿੰਦੇ ਨੇ ਪਰ ਇਹ ਇੱਕ ਗੱਲ ਬਿਲਕੁਲ ਕਲੀਅਰ ਹੈ ਕਿ ਮਹਾਤਮਾ ਗਾਂਧੀ ਦਾ ਜਿਹੜਾ ਵਿਜ਼ਨ ਸੀ ਉਸ ਤੋਂ ਅੱਜ ਦਾ ਇੰਡੀਆ ਪਾਸੇ ਚਲਾ ਗਿਆ। ਇਹ ਹਿੰਦੂ ਨੈਸ਼ਨਲ ਫਿਲਾਸਫੀ ਨੂੰ ਮੰਨਦੇ ਨੇ ਔਰ ਇਸ ਲਈ ਜਿਹੜੀ ਹੈ ਗਲੋਬਲ ਖਾਲਿਸਤਾਨ ਰੈਫਰੈਂਡਮ ਮੂਵਮੈਂਟ ਹੈ ਉਸ ਨੂੰ ਇੰਡੀਆ ਨੇ ਬਹੁਤ ਚੈਲੰਜ ਦੇ ਤੌਰ 'ਤੇ ਲਿਆ ਔਰ ਪਿਛਲੇ ਪੀਰੀਅਡ 'ਚ ਆਸਟ੍ਰੇਲੀਆ ਦੇ ਅਫੀਸ਼ੀਅਲਸ ਨੂੰ ਵੀ ਮੋਦੀ ਗਵਰਨਮੈਂਟ ਨੇ ਪ੍ਰੈਸ਼ਰਾਈਜ਼ ਕੀਤਾ ਕਿ ਜੀ ਕੈਂਸਲ ਕਰੋ ਜਿੱਥੇ ਵੋਟਾਂ ਪੈ ਰਹੀਆਂ ਨੇ ਔਰ ਇਹ ਜਿਹੜੀਆਂ ਨੇ ਉਹਨਾਂ ਨੇ ਸਿੱਖ ਆਰਗੇਨਾਈਜੇਸ਼ਨਾਂ ਦੇ ਉੱਤੇ ਦਹਿਸ਼ਤਗਰਦ ਹੋਣ ਦਾ ਸਿੱਖਸ ਫਾਰ ਜਸਟਿਸ 'ਤੇ ਇਲਜ਼ਾਮ ਲਾਇਆ ਔਰ ਇਹ ਉਹਨਾਂ ਨੇ ਕਿਹਾ ਕਿ ਵੀ ਹੁਣ ਤੱਕ ਜੋ ਵੀ ਹੈ ਉਹ ਬਿਲਕੁਲ ਪੀਸਫੁਲ ਢੰਗ ਦੇ ਨਾਲ ਚੱਲ ਰਿਹਾ ਔਰ ਫਿਰ ਉਹਨੇ ਜਸਟਿਨ ਟਰੂਡੋ ਦੀ ਗੱਲ ਕੀਤੀ ਵੀ ਕਿਵੇਂ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਕਿਹਾ ਕਿ ਇੰਡੀਆ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਕੀਤਾ ਔਰ ਫਿਰ ਅਮਰੀਕਾ ਦੇ ਹਵਾਲੇ ਨਾਲ ਉਹਨਾਂ ਨੇ ਕਿਹਾ ਵੀ ਗੁਰਪਤਵੰਤ ਸਿੰਘ ਪੰਨੂ ਨੂੰ ਮਾਰਨ ਦੇ ਲਈ ਜਿਹੜਾ $1 ਲੱਖ ਦੀ ਆਫਰ ਜਿਹੜਾ ਕਿ ਅਲਟੀਮੇਟਲੀ ਕਵਰ ਏਜੰਟ ਸੀ ਉਸ ਕਰਕੇ ਉਹ ਨਹੀਂ ਜਿਹੜਾ ਉਹਨਾਂ ਦਾ ਸਿਰੇ ਚੜਿਆ ਔਰ ਫਿਰ ਉਹਨਾਂ ਨੇ ਪੰਨੂ ਨੂੰ ਕੋਟ ਕੀਤਾ ਕਿ ਭਾਈ ਉਹਨੇ ਕਿਹਾ ਕਿ ਵੀ ਮੈਂ ਜਿਹੜਾ ਹੀ ਟੇਕਸ ਥ੍ਰੈਟਸ ਟੂ ਹਿਜ਼ ਲਾਈਫ ਸੀਰੀਅਸਲੀ ਸਟਿਲ ਹੀ ਸੈਡ that nothing could stop him from coming to San Francisco for the referendum ਕਿ ਮੈਨੂੰ ਕੋਈ ਰੋਕ ਨਹੀਂ ਸਕਦਾ ਇਹ ਜਿਹੜੀ ਆਣਾ ਜਾਣਾ ਇਹ ਰੱਬ ਨੇ ਲਿਖਿਆ ਹੁੰਦਾ ਮੈਂ ਸਿੱਖ ਹਾਂ ਇਹ ਪੰਨੂ ਨੇ ਕਿਹਾ ਜੋ ਗੁਰੂ ਨੇ ਜਦੋਂ ਭੇਜਣਾ ਦੁਨੀਆ 'ਚ ਅਸੀਂ ਆ ਗਏ ਜਦੋਂ ਉਹਨੇ ਸੱਦਣਾ ਅਸੀਂ ਚਲੇ ਜਾਣਾ ਔਰ in Sikh teachings he added which I follow very dearly the day we are born the date of our death is written and nobody can change that ਕਿ ਉਹਨੂੰ ਕੋਈ ਬਦਲ ਨਹੀਂ ਸਕਦਾ। ਸੋ ਮੈਂ ਰੈਫਰੈਂਡਮ ਦੇ ਲਈ ਤਾਂ ਇੱਕ ਗੋਲੀ ਆਪਣੇ ਤੇ ਖਾਣ ਨੂੰ ਤਿਆਰ ਹਾਂ। ਵੀ ਆਰ ਗੋਇੰਗ ਟੂ ਡਿਫਾਈ ਇੰਡੀਆਜ਼ ਬੁਲੇਟਸ ਐਂਡ ਵਾਇਲੈਂਸ ਵਿਦ ਦਾ ਬੈਲਟ ਐਂਡ ਅਵਰ ਵੋਟ। ਫਿਰ ਉਹਨਾਂ ਨੇ ਉਸੇ ਨੂੰ ਹੀ ਪੰਜਾਬ ਕਮਿਸ਼ਨ ਚੇਅਰ ਨੂੰ ਕੋਟ ਕੀਤਾ ਕਿ ਵੀ ਉਹ ਸਟਨ ਨੇ ਕਿ ਇੰਡੀਆ ਨੇ ਕਿਵੇਂ ਇਹਨੂੰ ਅਪੋਜ਼ ਕੀਤਾ। ਹਾਲਾਂ ਉਹ ਲਾਈਟ ਵੇਅ 'ਚ ਕਹਿ ਰਿਹਾ ਵੀ ਏਡੀ ਕਿਹੜੀ ਗੱਲ ਸੀ ਵੋਟਾਂ ਪੈ ਰਹੀਆਂ ਇੰਡੀਆ ਇਹਨੂੰ ਇਗਨੋਰ ਕਰਦਾ ਇਸ ਤੋਂ ਵੱਡਾ ਹੋਰ ਕੀ ਵਧੀਆ ਰਿਸਪੌਂਸ ਹੋ ਸਕਦਾ ਸੀ। ਉਹ ਲਾਈਟਰ ਵੇਅ 'ਚ ਵੀ ਕਹਿ ਰਿਹਾ ਬਟ ਸੀਰੀਅਸਲੀ ਵੀ ਹੈ ਵੀ ਇਹਨਾਂ ਨੂੰ ਐਸਾ ਕੀ ਫਿਕਰ ਪਿਆ ਹੋਇਆ ਜਸਟ ਇਗਨੋਰ ਇਟ। ਫਿਰ ਪੁਲਿਸ ਡਿਪਾਰਟਮੈਂਟ ਦੇ ਰਾਬਰਟ ਰੂਸੀਆ ਨੂੰ ਉਹਨਾਂ ਨੇ ਸੈਨ ਫਰਾਂਸਿਸਕੋ ਪੁਲਿਸ ਡਿਪਾਰਟਮੈਂਟ ਦਾ ਇੰਟਰਵਿਊ ਕੀਤਾ ਉਹਨਾਂ ਨੇ ਕਿਹਾ ਜੀ ਅਸੀਂ ਪ੍ਰਪੇਅਰ ਹੈ the department has been in contact with the organizers for this event we have plans in place to address public safety issues but we are precluded from disclosing this information for security purposes ਕਿ ਅਸੀਂ ਪੂਰੀ ਤਿਆਰੀ ਕੀਤੀ ਹੋਈ ਹੈ ਜਿੰਨੇ ਆਣਗੇ ਉਹਨਾਂ ਨੂੰ ਅਸੀਂ ਸਿਕਿਉਰਿਟੀ ਵੀ ਪ੍ਰੋਵਾਈਡ ਕਰਾਂਗੇ। ਔਰ ਫਿਰ ਇਹਨੇ ਬੈਕਗਰਾਉਂਡ ਦਿੱਤੀ ਹੈ ਕਿ 1980 ਤੋਂ ਕਨਫਲਿਕਟ ਚੱਲ ਰਿਹਾ ਹੈ ਸਿੱਖ ਇੰਡੀਪੈਂਡੈਂਸ ਦਾ ਜਦੋਂ ਕਿ ਹੈਵੀ ਆਰਟਿਲਰੀ ਔਰ ਦੂਸਰੇ ਦੇ ਨਾਲ ਫੌਜ ਨੇ ਹਮਲਾ ਕੀਤਾ ਸੀ ਔਰ ਫਿਰ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਦੀ ਅਸੈਸੀਨੇਸ਼ਨ ਹੋਈ
ਔਰ ਜਿਸ 'ਚ 8 ਤੋਂ 17,000 ਤੱਕ ਸਿੱਖ ਮਾਰੇ ਗਏ। ਕੈਲੀਫੋਰਨੀਆ ਲੈਜਿਸਲੇਚਰ ਨੇ ਉਸ ਨੂੰ ਜੈਨੋਸਾਈਡ ਡਿਕਲੇਅਰ ਕੀਤਾ। ਫਿਰ 에ਅਰ ਇੰਡੀਆ ਦੀ ਗੱਲ ਕੀਤੀ 1985 ਦੀ, ਔਰ ਲੇਕਿਨ ਉਹਨੇ ਕਿਹਾ ਜੀ ਪ੍ਰੋ ਖਾਲਿਸਤਾਨ ਐਕਟਿਵਿਸਟ ਕਹਿੰਦੇ ਨੇ ਵੀ ਅਸੀਂ ਤਾਂ ਨਾਨ ਵਾਇਲੈਂਸ ਨੂੰ ਕਮਿਟਡ ਹੈ। ਔਰ ਫਿਰ ਉਹਨਾਂ ਨੇ ਲੋਕਲੀ ਸੈਕਰਾਮੈਂਟੋ ਦੇ ਵਿੱਚ ਸਿੱਖ ਐਕਟਿਵਿਸਟ ਨੇ ਬੌਬੀ ਸਿੰਘ, ਉਹਨਾਂ ਨੂੰ ਵੀ FBI ਨੇ ਦੱਸਿਆ ਸੀ ਭਾਈ ਤੇਰੀ ਲਾਈਫ ਨੂੰ ਥ੍ਰੈਟ ਹੈ। ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਕਿ ਵੀ ਮੈਂ ਜਿਹੜਾ FBI ਨੇ ਮੈਨੂੰ ਵਾਰਨ ਵੀ ਕੀਤਾ ਹੋਇਆ ਪਰ ਮੈਨੂੰ ਕੋਈ ਪਰਵਾਹ ਨਹੀਂ ਹੈ। ਔਰ ਇਹ ਸਾਰੇ ਦੇ ਚੱਲਦਿਆਂ ਇੰਡੀਆਨਾ ਯੂਨੀਵਰਸਿਟੀ ਦੇ ਪ੍ਰੋਫੈਸਰ ਸੁਮੀਤ ਗਾਂਗੁਲੀ ਹੈ, ਪੋਲੀਟੀਕਲ ਸਾਇੰਸ ਪ੍ਰੋਫੈਸਰ, ਉਹਨੂੰ ਕੋਟ ਕੀਤਾ ਗਿਆ। ਉਹਨੇ ਕਿਹਾ ਕਿ ਜੀ ਆਈ ਹੈਵ ਟਾਕ ਟੂ ਸਰਟਨ ਫਰੈਂਡਸ ਇਨ ਦਾ US ਸਟੇਟ ਡਿਪਾਰਟਮੈਂਟ। ਇਹ ਮਿਸਟਰ ਗੈਂਗੁਲੀ ਕਹਿ ਰਹੇ ਕਿ ਵੀ ਮੈਂ ਗੱਲ ਕੀ, ਦੇ ਟੈਲ ਮੀ that the evidence that India has presented that these pro-Khalistani activists are terrorists is thin gruel। ਕਿ ਇਹ ਜਿਹੜਾ ਚਾਰਜ ਲਾ ਰਹੇ ਨੇ, ਇਹ ਹੁਣ ਗੈਂਗਲੋ ਇੱਕ ਹਿੰਦੂ ਪ੍ਰੋਫੈਸਰ ਹੈ, ਉਹਨੇ ਕਿਹਾ ਜੀ ਕਿ ਮੈਂ ਸਟੇਟ ਡਿਪਾਰਟਮੈਂਟ ਔਰ ਇਨਸਾਈਡ ਵੀ ਗੱਲ ਕੀਤੀ ਹੈ ਵੀ ਇਹਨਾਂ ਦੇ ਕਿਸੇ ਵੀ ਇਸ ਆਰਗੂਮੈਂਟ 'ਚ ਦਮ ਨਹੀਂ ਹੈ ਕਿ ਇਹ ਦਹਿਸ਼ਤਗਰਦ ਨੇ। ਉਹਨੇ ਕਿਹਾ ਕਿ ਵੀ ਇਹ ਜਿਹੜਾ ਇਹ ਮੋਦੀ ਦੇ ਲਈ ਸਿੱਖਾਂ ਨੂੰ ਟਾਰਗੇਟ ਕਰਨਾ, ਕਿਉਂਕਿ ਉਹ ਰਾਈਟ ਵਿੰਗ ਦਾ ਔਰ ਉਹ ਇਹਦੇ ਨਾਂ ਦੇ ਥੱਲੇ ਵੋਟਾਂ ਬਟੋਰਨਾ ਚਾਹੁੰਦੇ ਨੇ। ਔਰ ਇਹੀ ਜਿਹੜਾ ਉਹਨੇ ਕਿਹਾ ਜੀ US ਦੇ ਅਫੀਸ਼ੀਅਲ ਔਰ ਬਾਈਡਨ ਐਡਮਿਨਿਸਟ੍ਰੇਸ਼ਨ ਦੇ ਲਈ ਇਹ ਬੜਾ ਇੱਕ ਟਿਕਲਿਸ਼ ਜਿਹਾ ਸਵਾਲ ਹੈ। ਇੱਕ ਪਾਸੇ ਸਿਵਲ ਰਾਈਟਸ ਦੀ ਗੱਲ ਹੈ ਔਰ ਸਿੱਖਾਂ ਨਾਲ ਸੰਬੰਧਿਤ ਹੈ ਕਿ ਸਿੱਖਾਂ ਦੀ ਚਾਹਨਾ ਇੰਡੀਪੈਂਡੈਂਟ ਹੋਣ ਦੀ, ਤੇ ਦੂਸਰੇ ਪਾਸੇ ਇੰਪੋਰਟੈਂਟ ਸਟ੍ਰੈਟਜਿਕ ਅਲਾਇੰਸ ਹੈ ਇੰਡੀਆ ਦੇ ਨਾਲ। ਔਰ ਬੌਬੀ ਸਿੰਘ ਜਿਨ੍ਹਾਂ ਦਾ ਜ਼ਿਕਰ ਪਹਿਲਾਂ ਵੀ ਕੀਤਾ ਹੈ, ਉਹਨਾਂ ਨੇ ਕਿਹਾ ਕਿ ਭਾਈ ਮੈਂ ਹਰਦੀਪ ਸਿੰਘ ਨਿੱਜਰ ਜੀ ਦਾ ਮਰਡਰ ਹੋਇਆ, ਉਹੀ ਮੇਰਾ ਮੈਂਟਰ ਹੈ ਔਰ ਮੈਂਟਰ ਸੀ, ਉਸ ਦਾ ਮਰਡਰ ਕੀਤਾ ਗਿਆ। ਪਰ ਉਹਨੇ ਕਿਹਾ ਮੈਂ ਪਿੱਛੇ ਨਹੀਂ ਹਟਿਆ ਔਰ ਮੈਂ ਜਿਹੜਾ Singh said he is helping organize around 60 buses that will bring people from Gurdwara in Los Angeles, Fresno, Turlock, Modesto, Yuba City. 7 buses are coming from Sacramento region ਕਿ 60 ਬੱਸਾਂ ਅੱਡ-ਅੱਡ ਥਾਵਾਂ ਤੋਂ ਹੋਣਗੀਆਂ, 7 ਜਿਹੜੀਆਂ ਕੱਲੋਂ ਸੈਕਰਾਮੈਂਟੋ ਤੋਂ ਹੀ ਹੋਣਗੇ। ਔਰ ਇਸੇ ਤਰ੍ਹਾਂ ਰਮਨ ਸਿੰਘ ਨੇ ਕਿਹਾ ਪਹਿਲਾਂ ਮੇਰਾ ਕੋਈ ਇੰਟਰਸਟ ਨਹੀਂ ਸੀ ਪਰ ਜਦੋਂ ਦਾ ਹਰਦੀਪ ਸਿੰਘ ਨਿੱਜਰ ਦਾ ਮਰਡਰ ਹੋਇਆ ਹੁਣ ਮੈਂ ਵੀ ਪੂਰੇ ਜੋਸ਼ੋ ਖਰੋਸ਼ 'ਚ ਹਾਂ। ਔਰ ਇਹ ਸਾਰੇ ਦੇ ਨਾਲ ਅਖੀਰ 'ਚ ਉਹਨਾਂ ਨੇ ਇਹ ਸਾਰੇ ਦੇ ਉੱਤੇ ਕਿਹਾ ਕਿ ਵੀ ਇਹ ਗਲੋਬਲ ਕਨਫਲਿਕਟ, ਜੋ ਮੈਥਿਊਜ਼ ਏ ਰਾਈਟਰ ਐਂਡ ਪਾਲਿਸੀ ਐਕਸਪਰਟ studying the potential of direct democracy to address the global conflicts, observed Canada's Sikh referendum, which he described as tense in the wake of assassination of Niger. There was not much suspense about the voting. It seemed like the vast majority supported an independent Khalistan. ਪਰ ਕੀ ਇਹ ਪੰਜਾਬ ਤੇ ਅਸਰ ਅੰਦਾਜ਼ ਹੋਏਗਾ, ਇਹ ਬਾਅਦ ਦੀ ਗੱਲ ਹੈ। ਪਰ ਉਹਨੇ ਕਿਹਾ ਵੀ ਇਹਦੇ ਬਾਰੇ ਕੋਈ ਦੋ ਰਾਵਾਂ ਨਹੀਂ ਨੇ ਕਿ ਇੱਥੇ ਸਿੱਖਾਂ ਦੀ ਜਿਹੜੀ ਮੈਜੋਰਿਟੀ ਹੈ ਉਹ ਉਹਨੂੰ ਸਪੋਰਟ ਕਰਦੀ ਹੈ। ਔਰ ਇਹ ਫਿਰ ਉਹਨਾਂ ਨੇ ਡਾਕਟਰ ਪ੍ਰਿਤਪਾਲ ਸਿੰਘ ਹੋਰਾਂ ਨੂੰ ਐਂਡ 'ਚ ਕੋਟ ਕੀਤਾ ਕਿ ਜਿਹਦੇ 'ਚ ਉਹਨਾਂ ਨੇ ਕਿਹਾ ਕਿ ਵੀ ਠੀਕ ਹੈ, for some he said the idea of democratic revolution seems like a remote possibility ਕਿ ਵੋਟਾਂ ਨਾਲ ਥੋੜ੍ਹੀ ਬਣ ਜਾਂਦਾ, ਕਈਆਂ ਨੂੰ ਲੱਗਦਾ ਹੋਏਗਾ, but our history is one of resilience and persistence. It teaches us that even against the odds we can and will succeed. ਪਰ ਸਿੱਖਾਂ ਦਾ ਇਤਿਹਾਸ ਪੜ੍ਹ ਲਓ, ਸਾਡੇ ਅਗੇਂਸਟ ਜਿੰਨੀਆਂ ਮਰਜ਼ੀ ਮੁਸ਼ਕਿਲਾਂ ਹੋਣ, odds ਹੋਣ, ਅਸੀਂ ਅਲਟੀਮੇਟਲੀ ਮੋਰਚਾ ਫਤਿਹ ਕਰਨਾ ਹੀ ਹੁੰਦਾ ਹੈ, ਕਰਨਾ ਹੀ, ਔਰ ਇਸ ਮੋਰਚੇ ਨੂੰ ਵੀ ਅਸੀਂ ਫਤਿਹ ਕਰਾਂਗੇ। ਸੋ ਮੈਨੂੰ ਇਹ ਲੱਗਾ ਕਿ ਵੀ ਇਹ ਇੱਕ ਇੰਪੋਰਟੈਂਟ ਸਟੋਰੀ ਹੈ ਕਿਉਂਕਿ ਬਹੁਤ ਵਾਰ ਅਸੀਂ ਨੈਗੇਟਿਵ ਪ੍ਰੈਸ ਦੇਖ ਦੇਖ ਕੇ ਇੰਨੇ ਕੱਕ ਜਾਂਦੇ ਹਾਂ ਕਿ ਸਾਨੂੰ ਪੋਜ਼ਿਟਿਵਿਟੀ ਵੀ ਕਿ ਭਾਈ ਜੇ ਸੈਕਰਾਮੈਂਟੋ ਵੀ ਦਾ ਇੱਕ ਵੈਲ ਇਨਫੋਰਮਡ ਰਿਪੋਰਟਰ ਬੈਲੈਂਸਡ ਸਟੋਰੀ ਕਰ ਰਿਹਾ ਤੇ ਇਹ ਗੱਲ ਸਾਬਤ ਕਰਦੀ ਹੈ ਕਿ ਭਾਈ ਅਸੀਂ ਆਪਣੀ ਮੰਜ਼ਿਲ ਦੇ ਕਰੀਬ ਪਹੁੰਚ ਰਹੇ ਹਾਂ ਔਰ ਖਾਲਿਸਤਾਨ ਦਰਵਾਜ਼ੇ ਤੇ ਦਸਤਕ ਦੇ ਰਿਹਾ। ਜੀ ਰਾਸਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਅਥਲੇ ਬ੍ਰੇਕ ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ ਦਿਸ ਸ਼ਾਰਟ ਬ੍ਰੇਕ।